ਜਦੋਂ ਸਾਡੇ ਨੱਕ ਵਿੱਚ ਧੂੜ ਦਾ ਇੱਕ ਵੀ ਕਣ ਦਾਖਲ ਹੁੰਦਾ ਹੈ ਤਾਂ ਸਾਨੂੰ ਛਿੱਕ ਆਉਂਦੀ ਹੈ। ਪਰ ਅਜਿਹਾ ਹੋਣ ਦੇ ਪਿੱਛੇ ਕੀ ਕਾਰਨ ਹਨ, ਆਓ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਜਿਵੇਂ ਹੀ ਧੂੜ ਦਾ ਕੋਈ ਕਣ ਸਾਡੇ ਨੱਕ ਅੰਦਰ ਦਾਖਲ ਹੁੰਦਾ ਹੈ ਤਾਂ ਨੱਕ ਤੁਰੰਤ ਸਾਡੇ ਦਿਮਾਗ ਨੂੰ ਇਸ ਅਣਚਾਹੇ ਕਣ ਬਾਰੇ ਸੂਚਿਤ ਕਰਦਾ ਹੈ। ਫਿਰ ਦਿਮਾਗ ਸਾਡੇ ਸਰੀਰ ਵਿੱਚੋਂ ਤੁਰੰਤ ਇਸ ਕਣ ਨੂੰ ਬਾਹਰ ਕੱਢਣ ਦਾ ਸੰਦੇਸ਼ ਭੇਜਦਾ ਹੈ। ਇਸ ਪ੍ਰਕਿਰਿਆ ਦੌਰਾਨ ਸਾਡੇ ਫੇਫੜੇ ਹਵਾ ਨੂੰ ਤੇਜ਼ੀ ਨਾਲ ਅੰਦਰ ਖਿੱਚਦੇ ਹਨ ਅਤੇ ਛਾਤੀ ਦੀਆਂ ਮਾਸਪੇਸ਼ੀਆਂ ਜ਼ੋਰ ਨਾਲ ਕੰਪਰੈਸਡ ਹੁੰਦੀਆਂ ਹਨ। ਫਿਰ ਕੰਪਰੈਸਡ ਹੋਈ ਹਵਾ ਇੱਕ ਝਟਕੇ ਨਾਲ ਨੱਕ ਅਤੇ ਮੂੰਹ ਰਾਹੀਂ ਬਾਹਰ ਕੱਢ ਦਿੱਤੀ ਜਾਂਦੀ ਹੈ, ਜਿਸ ਦੇ ਨਾਲ ਹੀ ਧੂੜ, ਥੁੱਕ ਅਤੇ ਬਲਗਮ ਵੀ ਬਾਹਰ ਨਿਕਲ ਜਾਂਦੇ ਹਨ।